बिस्मिल्लाहिर्रहमानिर्रहीम, अस्सलाम वालेकुम। उम्मीद करना जी सारे ठीक ठाक हो सो और अल्लाह पाक ने हिफ्ज़ो अमान चो सो। आज ना व्लॉग करने हैं जी शुरू। सब तो पहला सारे भैन भरावान की जितने भी मेरी वीडियो देख रहे हैं उन्होंने की बहुत जश्न ईद उल मिलाद उल नबी बहुत बहुत मुबारक हुआ। आज असाने हजूर पाक सल्लल्लाहु अलैहि वसल्लम ने विलादत ना दिन है, जिथे भी दुनिया तक मुसलमान पाक सल्लल्लाहु अलैहि वसल्लम ने विलादत ना दिन जोश खरोश ना मना रहे। अज असानी मस्जिद भी माशाल्लाह मिलाद शरीफ है, वह भी तुसें की दसना। बाकी दो वीक हो गए वीडियो अपलोड नहीं की, वजह यह सी कि वाले साहब जनाब बीमार हो गए सन बहुत ज़्यादा। उन्हें कि असा वजीराबाद हॉस्पिटल दाखिल कराई रखा, तकरीबन 17-18 दिन वो दाखिल रहे। रात को असी तकरीबन 10-11 बजे घर आए हैं। वाले साहब हूँ ठीक हैं माशाल्लाह। जितने भी भैन भरा मेरी वीडियो देख रहे हो सारे अगर रिक्वेस्ट है कि वाले साहब अस दुआ मंगे कि अल्लाह पाक उन्हें की सेहत तंदुरुस्ती दिया। बाकी हूँ चलने मस्जिद वाली साइड, तो मैं काफ़ी दिन हो गए सन अपन बकरियां भी नहीं सन देखिया। रात को आया, रात को जनाब नहीं नज़र मारी, थके इस वजह तो तकिया नहीं। मैं हाँ चलो हूँ सुबह ना टाइम है तो बकरियां की नज़र मार, माशाल्लाह ये भी ठीक ठाक माशाल्लाह अल्हम्दुलिल्लाह। तो हूँ चलने मस्जिद, उत्थे तकने के कोई सिस्टम है नाल तुसां की शेयर करांगे जी। अल्हम्दुलिल्लाह जी मस्जिद आ चुके हैं माशाल्लाह। इधर जनाब तक छोटे छोटे बच्चे माशाल्लाह। जोर नाल मारो नारा अल्लाह अकबर मरहबा। आपको अहमद क्या हुआ, इसको क्या किया आपने? चलो जी माशाल्लाह जी। हूँ मस्जिद अंदर दसना, काफी दिन हो गए मस्जिद नहीं दसी माशाल्लाह जी। है अंदर सामने मस्जिद माशाल्लाह, झंडिया वगैरह लगाइया ने, तो सीलिंग ना मस्जिद काम हो रहा है, वो काफ़ी दिन हो गए वेख्या नहीं। बाहर आला बरामदा माशाल्लाह सीलिंग हो चुका है माशाल्लाह माशाल्लाह, क्योंकि मस्जिद ना काम जारी है अजे। तो माशाल्लाह माशाल्लाह अंदरों भी तकरीबन आधी सीलिंग हो चुकी है, तो डिज़ाइन तक माशाल्लाह खूबसूरत डिज़ाइन बनाया ने माशाल्लाह जी। उस साइड का भी हो गई है, यह जगह बस रह गई है सीलिंग बस ही। इंशाल्लाह कुछ दिन तक शायद ये हो जाए। बाकी माशाल्लाह अंदरों भी तकरीबन सीलिंग कंप्लीट हो चुकी है माशाल्लाह। इधर चल रहे हैं इधर जनाब। अस्सलाम वालेकुम, हसन भाई क्या हाल है, ठीक हो? हाँ जी भाई क्या हाल है, ठीक हो? भाई इदरान क्या हाल है, ठीक हो? बहुत सही ठीक है, अल्लाह ने करम लख लख शुक्र माशाल्लाह जी। लंगर शंगर त्यार है, इधर देखो हूँ ठीक है। आलू लगे फाड़, हाँ आलू पक गए जनाब माशाल्लाह। हेलो हूँ के तैयार कर रहे हो? चावल तैयार कर रहे हूँ, चावल तैयार कर रहे हो? बिरयानी तैयार कर रहा हूँ, बिरयानी तैयार हो गई है, बकरा तैयार हो गया, एक देख तो एक और हो गई है। चलो इंशाल्लाह। दुआ कितने बजे है? साढ़े आना दुआ है जी। इधर साबर भाई अमजद उस्मान भाई माशाल्लाह जी, अजय प्यार शायद कटाई कुछ हो रहा है। 11 बजे दुआ है, दुआ होगा कि इंशाल्लाह। रूहान रूहान ये आज के कौन सा दिन है रूहान? फ्राइडे नहीं है आज, अजू पाक सलम ने दिन है। तो माशाल्लाह बच्चे जनाब खुश हैं, तो झंडे वगैरह उठाए हैं, तो नारे नारे लगाओ जान। मरहबा मरहबा अजान आप खबर तू बोलना, तू नारा लाना, क्यों नहीं लान लगे क्यों नहीं आना है? ऐसा खलो तेरा फोटो लो क्या बस फिट हो गया, तू कुछ नहीं पाया कितना तेरा झंडा छंडा है मनी, तेरा क्या हाल है, ठीक है ना?
ਅਲਹਮਦੁਲਿਲਾ ਜੀ ਦੁਆ ਸਾਰੇ ਹੋ ਚੁੱਕੀ ਹੈ ਲੇਕਿਨ ਮੈਂ ਜਨਾਬ ਆਇਆ ਸਾਂ ਜਲੂਸ ਤੇ ਯਾਨੀ ਪਹਿਲਾਂ ਮੁਹੰਮਦ ਨਗਰ ਸਾਡੇ ਨਾਲ ਗ੍ਰਾਮ ਹੈ ਅੱਗੇ ਅਸਾਂ ਜਲੂਸ ਜਾ ਰਿਹਾ ਅਤੇ ਹੁਣ ਜਲੂਸ ਨਾਲ ਹਾਂ ਮੈਂ ਤੁਸਾਂ ਕਿ ਅੱਗੇ ਚੱਲ ਕੇ ਦੱਸਣਾ ਗੱਡੀਆਂ ਅੱਗੇ ਜਾ ਰਹੀਆਂ ਇਹ ਮਾਸ਼ਾਅੱਲਾ ਬੇਲਾ ਮੁਹੰਮਦ ਨਗਰ ਹੈ ਜੀ ਆਵਾਮ ਜਨਾਬ ਜਲੂਸ ਨਾਲ ਤਾੜਾ ਤੜ ਜਾ ਰਹੀ ਹੈ ਮਾਸ਼ਾਅੱਲਾ ਮਾਸ਼ਾਅੱਲਾ ਹੈ ਤਾਂ ਕੋਹਾਂ ਜਨਾਬ ਅੱਗੇ ਲਾ ਰਹੀਆਂ ਜਾ ਰਹੀਆਂ ਜਲੂਸ ਨਿਕਲੇ ਆ ਜਨਾਬ ਰਿਕਸ਼ੇ ਗੱਡੀਆਂ ਜਨਾਬ ਮਿਕਸ ਅਜਾ ਕੀ ਹਾਲ ਹੈ ਬਾਲੋ ਬਹਿ ਜਾਓ ਵਿੱਚ ਜਾਣੇ ਦਾ ਚਲੋ ਠੀਕ ਹੈ ਅੱਲਾ ਦਾ ਸ਼ੁਕਰ ਹੈ ਬਿਹਤਰੀਨ ਹੈਗਾ ਜਨਾਬ ਜਲੂਸ ਨਿਕਲੇ ਹੈ ਇਹ ਇਨਸ਼ਾਅੱਲਾ ਗੋਰਸੀਆਂ ਜਾਏਗਾ ਜਾਮੀਆਂ ਮਸਜਿਦ ਅਲਾਮਾ ਰਿਆਜ਼ ਸਾਹਿਬ ਨੇ ਜੀ ਭੈਣ ਭਰਾਓ ਜਨਾਬ ਦੁਆ ਸ਼ਵਾ ਮੰਗ ਹੈ ਕਾਰ ਦਾ ਮੁਲਕ ਹੈ ਮੈਂ ਚਲਾ ਗਿਆ ਸਾਂ ਵਜ਼ੀਰਾਬਾਦ ਆਪਣੀ ਗੱਡੀ ਲੈ ਕੇ ਜਨਾਬ ਟਾਇਰ ਲਏ ਸਨ ਟਾਇਰ ਲੋਡ ਕੀਤੇ ਹੁਣ ਜਨਾਬ ਅਸਾਂ ਲਾਲਾ ਮੂਸਾ ਪਹੁੰਚੇ ਹਾਂ ਸਾਹਮਣੇ ਲਾਲਾ ਮੂਸਾ ਸ਼ਹਿਰ ਹੈ ਮਾਸ਼ਾਅੱਲਾ ਗੱਡੀ ਸਹੀ ਦੌੜਨੀ ਆਈ ਹੈ ਮਾਸ਼ਾਅੱਲਾ ਜੀ ਹਾਂ ਟਾਇਰ ਲੋਡ ਤਕਰੀਬਨ ਘੰਟਾ ਇੱਕ ਲੱਗ ਜਾ ਸੀ ਘੰਟਾ ਡੇਢ ਘਰ ਪਹੁੰਚ ਜਾਏਗੀ ਘਰ ਅੱਗੇ ਜਿਹੜਾ ਸ਼ਹਿਰ ਆ ਸੀ ਉਹ ਖਾਰੀਆਂ ਆਵੇਗਾ ਅਤੇ ਹੁਣ ਨਿਕਲੀਏ ਮੈਂ ਗੱਡੀ ਕੀ ਥੋੜ੍ਹਾ ਸਾਥ ਦਵਾ ਦਵਾ ਲਈਏ ਕਿਉਂਕਿ ਫਾਂਡਾ ਕਾਫੀ ਜ਼ਿਆਦਾ ਕਰਵਾਇਆ ਯਾਨੀ ਕਿ ਹੁਣ ਵਜ਼ੀਰਾਬਾਦ ਤੋਂ ਇੱਥੇ ਜਿਹੜਾ ਸਫ਼ਰ ਹੈ ਨਾ ਤਕਰੀਬਨ 32 ਕਿਲੋਮੀਟਰ 33 ਕਿਲੋਮੀਟਰ ਚੱਲ ਕੇ ਆਏ ਹਾਂ ਲਓ ਜੀ ਅਸੀਂ ਜਨਾਬ ਖਾਰੀਆਂ ਪਹੁੰਚੇ ਹਾਂ ਬੜਾ ਸਫ਼ਰ ਅੱਜ ਕੀਤਾ ਬਾਬੇ ਦੁਆ ਨੇ ਮਿੱਟੀ ਰੋਡ 'ਤੇ ਜਾ ਰਹੇ ਹਾਂ ਆਪਾਂ ਅੱਗੇ ਜਨਾਬ ਰਿਕਸ਼ੇ ਵਿੱਚ ਟਰੈਕ ਲੱਗੇ ਆ ਆਸ਼ਕਾਂ ਨੇ ਰਸੂਲ ਜਨਾਬ ਪੂਰਾ ਜੋਸ਼ ਰੋਸ਼ ਨਾਲ ਮਨਾਇਆ ਜਾ ਰਿਹਾ ਅਵੇਲੇਬਲ ਬਾਕੀ ਇੱਧਰ ਐਂਬੂਲੈਂਸ ਖਲੋਤੀ ਹਨ ਕੀਤੀ ਐਂਬੂਲੈਂਸ ਜੀ ਅਲਹਮਦੁਲਿਲਾ ਜੀ ਸਫ਼ਰ ਜਿਹੜਾ ਨਾ ਸਾਡਾ ਨਜ਼ਦੀਕ ਲੱਗ ਚੁੱਕਿਆ ਅਤੇ ਪਾਪਾ ਤੁਸਾਂ ਨਾਲ ਕਾਫੀ ਥੱਕ ਗਿਆ ਇਸ ਟਾਈਮ ਮੌਜੂਦ ਹਾਂ ਜੀ ਖਾਣੀਆਂ ਨੀ ਪੱਬੀ 'ਚ ਜਨਾਬ ਇਸ ਸਾਈਡ 'ਤੇ ਵੀ ਜੰਗਲ ਅਤੇ ਇੱਥੇ ਛਾਂ ਜੀ ਸੀ ਥੋੜ੍ਹੀ ਜਿਹੀ ਮੈਂ ਥੋੜ੍ਹਾ ਜਿਹਾ ਇੱਥੇ ਸਟੇ ਕੀਤਾ ਜਾ ਤਾਂ ਕਿ ਥੋੜ੍ਹਾ ਸਕੂਨ ਹੋਵੇ ਅਤੇ ਗੱਲਾਂ ਵੀ ਪਾਪੇ ਤੁਸੀਂ ਨਾਲ ਗੱਲਾਂ ਵੀ ਬੈਠ ਗਿਆ ਅਤੇ ਹੁਣ ਨਿਕਲ ਸਾਂ ਤਕਰੀਬਨ 5-10 ਮਿੰਟ ਸਟੇ ਕਰਾਂਗੇ ਅਤੇ ਫਿਰ ਇਨਸ਼ਾਅੱਲਾ ਨਿਕਲਾਂਗੇ ਗੱਡੀ ਵੀ ਥੋੜ੍ਹੀ ਜਿਹੀ ਨਾ ਗਰਮ ਹੋ ਚੁੱਕੀ ਹੈ ਮੈਂ ਇਸਕੀ ਵੀ ਥੋੜ੍ਹਾ ਜਿਹਾ ਨਾ ਸਾਥ ਦਿਲਾ ਲਵਾਂ ਅਤੇ ਬਾਕੀ ਆਵਾਜ਼ ਤੋਂ ਪਤਾ ਚੱਲ ਰਿਹਾ ਸੀ ਗੱਲਾਂ ਪਾਪੇ ਤੁਸਾਂ ਨੇ ਨਾ ਖਰਾਬ 15 ਕਿਲੋਮੀਟਰ ਬਾਕੀ ਸਰਾਏ ਆਲਮਗੀਰ ਰਹਿ ਗਿਆ ਇਨਸ਼ਾਅੱਲਾ ਇਹ ਸਫ਼ਰ ਵੀ ਤੈਅ ਹੋ ਜਾਏਗਾ ਕਾਫੀ ਲੰਬਾ ਸਫ਼ਰ ਅੱਜ ਪਹਿਲੀ ਵਾਰੀ ਆਪਣੀ ਲਾਰੀ ਦਾ ਕੀਤਾ ਜੀ ਇਸ ਆਪਣੀ ਲਾਰੀ ਦਾ ਪਹਿਲੀ ਵਾਰੀ ਸਫ਼ਰ ਇਤਨਾ ਦੂਰ ਕੀਤਾ ਵਜ਼ੀਰਾਬਾਦ ਨੂੰ ਇਨਸ਼ਾਅੱਲਾ ਲਾਹੌਰ ਵੀ ਜਾਏਗੀ ਅੱਲਾ ਪਾਕ ਖੈਰ ਕੀਤੀ ਬਾਕੀ ਜਨਾਬ ਟਾਇਰਾਂ ਨਾਲ ਖਤਰਾ ਸੀ ਕਿ ਰਸਤੇ ਵਿੱਚ ਖੁੱਲ੍ਹੀ ਨਾ ਜਾਣ ਲੇਕਿਨ ਅਲਹਮਦੁਲਿਲਾ ਜਿਹੜਾ ਇਹ ਵੀ ਠੀਕ ਰਹੇ ਸਫ਼ਰ 'ਚ ਵਿੱਚ ਹਲੇ ਜੋ ਨਹੀਂ ਹੋਏ ਜੀ ਮਾਸ਼ਾਅੱਲਾ ਇਹਨਾਂ ਕੀ ਸਹੀ ਤਰ੍ਹਾਂ ਮਜ਼ਬੂਤ ਕੀਤਾ ਟਰੈਕਟਰ ਨੇ ਟਾਇਰ ਜੀ ਇਹ ਚਾਚੂ ਨਾਲ ਖਰੀਦੇ ਨੇ ਵਜ਼ੀਰਾਬਾਦ ਤੋਂ ਅਤੇ ਇਹ ਵਜ਼ੀਰਾਬਾਦ ਤੋਂ ਅਸੀਂ ਲੈ ਕਰਾਂਗੇ ਬਾਕੀ ਇਨਸ਼ਾਅੱਲਾ ਥੋੜ੍ਹੀ ਦੇਰ ਤੱਕ ਨਿਕਲਾਂਗਾ ਇਹ ਜਨਾਬ ਅੱਗੇ ਮਸ਼ਹੂਰ ਖਾਣੀਆਂ ਨਹੀਂ ਪੱਬੀ ਹੈ ਜੀ ਇਹ ਪੱਬੀ ਆ ਰਹੀ ਹੈ ਅਤੇ ਮੈਂ ਰੋਡ ਹੈ ਇਸ ਸਾਈਡ 'ਤੇ ਵੀ ਜਨਾਬ ਦਰੱਖਤ ਇਸ ਸਾਈਡ 'ਤੇ ਦਰੱਖਤ ਕਾਫੀ ਖੂਬਸੂਰਤ ਹੈ ਮਾਸ਼ਾਅੱਲਾ ਪਾਕਿਸਤਾਨ ਦਾ ਵੈਸੇ ਵੀ ਖੂਬਸੂਰਤ ਹੈ ਮਾਸ਼ਾਅੱਲਾ ਇਹ ਪੱਬੀ ਹੈ ਜੀ ਸਾਰੇ ਸੂਰਜ ਵੀ ਗਰੂਪ ਹੋਣੇ ਤਾਂ ਗਿਆ ਸੂਰਜ ਡੁੱਬਣੇ ਤੋਂ ਪਹਿਲਾਂ ਸਾਂ ਇਨਸ਼ਾਅੱਲਾ ਘਰ ਸਾਂ ਇਨਸ਼ਾਅੱਲਾ ਅੱਲਾ ਪਾਕ ਖੈਰ ਕੀਤੀ ਸਰਾਏ ਆਲਮਗੀਰ ਤਕਰੀਬਨ 10 ਕਿਲੋਮੀਟਰ ਆ ਗਿਆ ਸਰਾਏ ਆਲਮਗੀਰ ਤੋਂ ਅੱਗੇ ਇਨਸ਼ਾਅੱਲਾ ਜਿਹੜਾ ਨਾ ਉਹ ਤਕਰੀਬਨ ਅੱਧਾ ਘੰਟਾ ਲੱਗ ਸੀ ਘਰ ਪਹੁੰਚਣੇ ਕਿ ਇਨਸ਼ਾਅੱਲਾ ਪਹੁੰਚਿਆ ਸਾ ਸੂਰਜ ਡੁੱਬਣੇ ਤੋਂ ਪਹਿਲਾਂ ਮਾਸ਼ਾਅੱਲਾ ਥਕਾਵਟ ਤਾਂ ਬੰਦੇ ਕੀ ਹੋ ਜਾਂਦੀ ਹੈ ਸਫ਼ਰ ਦੇ ਦੌਰਾਨ ਲੇਕਿਨ ਅਲਹਮਦੁਲਿਲਾ ਇਸ ਗੱਡੀ ਜਨਾਬ ਕੋਈ ਘਰ ਬਾਦਸ਼ਾਹ ਨਹੀਂ ਕੀਤੀ ਮਾਸ਼ਾਅੱਲਾ ਸੁਰਤੀ ਲੱਗੀ ਹੈ ਜਾਂ ਇਸ ਤਰ੍ਹਾਂ ਪਤਾ ਲੱਗ ਰਿਹਾ ਜੈਸੇ ਕਾਰ ਚਲਾ ਰਹੇ ਹਾਂ ਯਕੀਨ ਕਰੋ ਉਹ ਮਜ਼ੇਦਾਰ ਗੱਡੀ ਆ ਥਕਾ ਪੱਬੀ ਹੈ ਖਾਣੀ ਹੈ ਜੀ ਅਲਹਮਦੁਲਿਲਾ ਜੀ ਕੱਲ੍ਹ ਸ਼ਾਮ ਨੂੰ
ਟਾਇਰ ਲੈ ਕੇ ਘਰ ਪਹੁੰਚ ਆਇਆ ਸਾਂ। ਹਨੇਰਾ ਹੋਇਆ ਸੀ ਕਾਫੀ ਜ਼ਿਆਦਾ, ਤਾਂ ਵੀਡੀਓ ਨਾ ਐਂਡ ਵੀ ਕੋ ਨਹੀਂ ਸੀ ਕੀਤੇ ਆ। ਅੱਜ ਦੂਸਰਾ ਦਿਨ ਆ, ਵੀਡੀਓ ਲੇਟ ਹੋ ਚੁੱਕੀ ਹੈ ਇੱਕ ਦਿਨ। ਤਾਂ ਬਾਕੀ ਜਨਾਬ ਇਹ ਸੀ ਅੱਜ ਦੀ ਛੋਟੀ ਜਿਹੀ ਵੀਡੀਓ। ਵੀਡੀਓ ਪਸੰਦ ਆਵੇ ਤਾਂ ਲਾਈਕ ਸ਼ੇਅਰ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਅੱਲਾ ਹਾਫਿਜ਼, ਬਾਏ ਬਾਏ।